ਸਤਿ ਸ਼੍ਰੀ ਅਕਾਲ ਜੀ, ਤੁਸੀਂ ਫੇਮਸ ਪੰਜਾਬ ਟੀਵੀ ਦੇਖ ਰਹੇ ਹੋ ਤੇ ਮੈਂ ਹਾਂ ਸੋਹਿਲ ਖਾਨ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਤੁਸੀਂ ਦੇਖ ਸਕਦੇ ਹੋ ਪੋਸਟਰ ਦੇ ਪਿੱਛੇ ਇੱਕ ਬਹੁਤ ਹੀ ਮਾਡਰਨ ਗਾਂਧੀ। ਸੋ ਗਾਂਧੀ ਹੁਣ ਫੇਰ ਦੁਬਾਰਾ ਆ ਰਿਹਾ। ਸੋ ਅੱਜ ਸਾਡੇ ਨਾਲ ਵੀ ਗਾਂਧੀ ਬੈਠਿਆ ਹੋਇਆ ਤੇ ਅੱਜ ਅਸੀਂ ਉਹਨਾਂ ਨਾਲ ਗੱਲਾਂ ਬਾਤਾਂ ਵੀ ਕਰਾਂਗੇ। ਸੋ ਸਮੇਂ ਨੂੰ ਖਰਾਬ ਨਾ ਕਰਦੇ ਹੋਏ ਅਸੀਂ ਮਾਡਰਨ ਗਾਂਧੀ ਨੂੰ ਤੁਹਾਡੇ ਨਾਲ ਮਿਲਾਉਂਦੇ ਹਾਂ। ਸੋ ਆ ਜਾਓ ਜੀ ਫਿਰ ਭਾਅ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ? ਸਤਿ ਸ਼੍ਰੀ ਅਕਾਲ ਭਾਅ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ? ਫਸਟ ਕਲਾਸ ਜੀ। ਹੋਰ ਸੁਣਾਓ ਭਾਅ ਜੀ, ਠੀਕ ਹੋ ਜੀ? ਪਹਿਲਾਂ ਤੁਸੀਂ ਮੇਰੇ ਸਿਰ ਦਾ ਇੰਟਰੋ ਦਿਓ ਜੀ। ਭਾਅ ਜੀ, ਇਹ ਸਾਡੇ ਮਨੋਜ ਸੇਠੀ ਸਾਹਿਬ ਹੈ, ਜਾਂ ਤੁਸੀਂ ਵੇਖ ਸਕਦੇ ਹੋ ਜੋਏ ਪ੍ਰੋਡਕਸ਼ਨ, ਜਿਨ੍ਹਾਂ ਦੇ ਕਰਕੇ ਇਹ ਫਿਲਮ ਰਿਲੀਜ਼ ਤੱਕ ਪਹੁੰਚੀ ਹੈ। ਅਤੇ ਤੁਸੀਂ ਇੰਨਾ ਵਧੀਆ ਮੇਰਾ ਇੰਟਰੋ ਦਿੱਤਾ ਹੈ ਅਤੇ ਮੈਨੂੰ ਲੱਗਦਾ ਬਹੁਤ ਜ਼ਰੂਰੀ ਹੁੰਦਾ ਹੈ ਕਿ ਇੱਕ ਫੈਂਟੈਸਟਿਕ ਪ੍ਰੋਡਿਊਸਰ ਦਾ ਵੀ ਬਹੁਤ ਵਧੀਆ ਇੰਟਰੋ ਦਿਆ ਜਾਏ ਜੀ। ਸੋ ਜਿਹਨਾਂ ਨੂੰ ਬੈਕਬੋਨ ਕਿਹਾ ਜਾਂਦਾ ਹੈ ਇੱਕ ਮੂਵੀ ਦੀ, ਸੋ ਇਸ ਮੂਵੀ ਦੀ ਜਿਹੜੀ ਕਿ ਬੈਕਬੋਨ ਹੈ ਮਨੋਜ ਸੇਠੀ ਜੀ, ਉਹ ਵੀ ਸਾਡੇ ਨਾਲ ਨੇ। ਸੋ ਭਾਅ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਫੇਮਸ ਪੰਜਾਬ ਟੀਵੀ ਦੇ ਵਿੱਚ। ਥੈਂਕ ਯੂ ਜੀ। ਹੋਰ ਸੁਣਾਓ ਜੀ, ਜ਼ਿੰਦਗੀ ਕਿਵੇਂ ਚੱਲ ਰਹੀ ਹੈ? ਜ਼ਿੰਦਗੀ ਫਸਟ ਕਲਾਸ ਚੱਲ ਰਹੀ ਹੈ ਜੀ। ਪ੍ਰੋਡਿਊਸਰ ਬਣ ਗਏ, ਹੁਣ ਕੀ ਚਲਾਉਣਾ ਹੈ? ਭਾਅ ਜੀ, ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ, ਮੂਵੀ ਆ ਰਹੀ ਹੈ ਜੀ ਗਾਂਧੀ ਫੇਰ ਆ ਗਿਆ। ਇਸ ਤੋਂ ਪਹਿਲਾਂ ਵੀ ਦੋ ਮੂਵੀਆਂ ਆ ਚੁੱਕੀਆਂ ਨੇ ਗਾਂਧੀ ਦੇ ਨਾਮ ਉੱਤੇ, ਹੈ ਨਾ ਜੀ, ਅਤੇ ਹੁਣ ਤੁਸੀਂ, ਤੁਹਾਡੀ ਮੂਵੀ ਤੀਜੀ ਵਾਰ ਆ ਰਹੀ ਹੈ। ਸੋ ਮਤਲਬ ਤੀਜੀ ਵਾਰੀ ਮੂਵੀ ਲੈ ਕੇ ਆਉਣ ਦਾ ਕਾਰਨ ਕੀ ਸੀ? ਪਹਿਲਾਂ ਦੋ ਵਜੇ ਨਹੀਂ ਬਣੀਆਂ ਜੀ? ਨਹੀਂ ਜੀ, ਬਹੁਤ ਵਧੀਆ ਬਣੀ, ਇਸ ਕਰਕੇ ਤਾਂ ਤੀਜੀ ਆ ਰਹੀ ਹੈ ਜੀ। ਪਰ ਮੈਂ ਤੁਹਾਨੂੰ ਇੱਕ ਚੀਜ਼ ਕਹਾਂਗਾ ਜੀ, ਇਹਦੇ ਟਾਈਟਲ 'ਚ ਕਿੱਥੇ ਨਹੀਂ ਲਿਖਾ ਹੈ ਥ੍ਰੀ ਜੀ, ਠੀਕ ਹੈ? ਇਹ ਆਪਣੇ ਆਪ ਇੱਕ ਇੰਡੀਪੈਂਡੈਂਟ ਟਾਈਟਲ ਹੈ ਜੀ, ਐਂਡ ਟਾਈਟਲ ਹੈ ਗਾਂਧੀ ਫਿਰ ਆ ਗਿਆ। ਜਿਸ ਵੀ ਬੰਦੇ ਨੇ ਟ੍ਰੇਲਰ ਵੇਖਿਆ ਹੋਵੇਗਾ, ਟ੍ਰੇਲਰ 'ਚ ਸਭ ਤੋਂ ਪਹਿਲਾਂ ਕੀ ਹੈ, ਸਭ ਤੋਂ ਪਹਿਲਾਂ ਕਹਿਣਾ ਜਾਂਦਾ ਹੈ ਗਾਂਧੀ ਇੱਕ ਸੋਚ ਹੈ ਜੀ, ਇੱਕ ਨਾਮ ਨਹੀਂ, ਇੱਕ ਸੋਚ ਹੈ, ਇੱਕ ਜਜ਼ਬਾ ਹੈ ਜ਼ੁਲਮ ਦੇ ਖਿਲਾਫ ਲੜਨ ਦਾ। ਜਜ਼ਬਾ ਮਰਦਾ ਨਹੀਂ, ਸਿਰਫ ਪੈਦਾ ਹੁੰਦਾ, ਐਂਡ ਦੈਟ ਇਜ਼ ਦ ਥੋਟ ਆਫ ਦ ਫਿਲਮ। ਜੇ ਤੁਸੀਂ ਗਾਂਧੀ 1 ਵੇਖੋ, ਉਹ ਰਿਐਲਿਟੀ ਬੇਸਡ ਫਿਲਮ ਸੀ, ਰਾਈਟ? ਐਂਡ ਜੇ ਤੁਸੀਂ ਗਾਂਧੀ 2 ਵੇਖੋ, ਉਹ ਫਿਕਟੀਸ਼ੀਅਸ ਕਹਾਣੀ ਸੀ, ਰਾਈਟ? ਉਸ 'ਚ ਦੇਵ ਖਰੋੜ ਸਾਹਿਬ ਦਾ ਜੋ ਕੈਰੈਕਟਰ ਸੀ ਗਾਂਧੀ, ਉਹ ਮਰ ਜਾਂਦਾ ਹੈ। ਅਤੇ ਅੱਜ ਜੇ ਅਸੀਂ ਇਹ ਗਾਂਧੀ ਦਾ ਕੈਰੈਕਟਰ ਬਣਾਇਆ ਹੈ, ਉਹ ਕੈਰੈਕਟਰ ਬੇਸਿਕਲੀ ਉਹੀ ਸੋਚ ਅਤੇ ਉਹੀ ਜਜ਼ਬਾ 'ਚ ਹੈ ਜੀ। ਜੀ ਮਨੋਜ ਸੇਠੀ ਜੀ, ਜਦੋਂ ਆਰਿਆ ਬੱਬਰ ਜੀ ਨੂੰ ਕਾਸਟ ਕਰਨਾ ਸੀਗਾ, ਸੋ ਉਸ ਟਾਈਮ ਕੀ ਫੀਲਿੰਗ ਸੀਗੀ ਦਿਲ ਦੇ ਵਿੱਚ? ਮੇਰੇ ਦਿਲ ਦੇ ਵਿੱਚ ਇਹ ਫੀਲਿੰਗ ਸੀ ਕਿ ਮੈਂ ਆਰਿਆ ਦੀ ਬਹੁਤ ਮੂਵੀਆਂ ਦੇਖੀਆਂ ਹੈਗੀਆਂ ਜੀ, ਅਤੇ ਜੋ ਮੈਨੂੰ ਇਸਦੇ ਅੰਦਰ ਜਜ਼ਬਾ ਲੱਗਦਾ ਸੀ, ਮੈਂ ਕਿਹਾ ਇਹ ਫਿੱਟ ਕਰੈਕਟਰ ਹੈਗਾ ਇਸ ਚੀਜ਼ ਵਾਸਤੇ, ਅਤੇ ਮੇਰਾ ਪੂਰਾ ਵਿਸ਼ਵਾਸ ਸੀ ਕਿ ਇਹ ਉਸ ਚੀਜ਼ ਨੂੰ ਬਹੁਤ ਅੱਛੇ ਨਿਭਾਏਗਾ, ਅਤੇ ਇਹਨਾਂ ਨੇ ਬਹੁਤ ਅੱਛੇ ਨਿਭਾਇਆ ਹੈਗਾ ਉਸ ਜੀ। ਅਤੇ ਪ੍ਰੋਡਿਊਸਰ ਸਾਹਿਬ ਜਿਵੇਂ ਕਿ ਕਹਿ ਰਹੇ ਨੇ ਕਿ ਉਹਨਾਂ ਦਾ ਵਿਸ਼ਵਾਸ ਸੀਗਾ, ਮੈਨੂੰ ਲੱਗਦਾ ਕਿ ਵਿਸ਼ਵਾਸ ਉੱਤੇ ਪੂਰੇ ਪੂਰੇ ਖਰੇ ਉਤਰੇ ਹੋ, ਤੁਹਾਡੀ ਲੁੱਕ ਦੇਖ ਕੇ ਅਤੇ ਟ੍ਰੇਲਰ ਦੇਖ ਕੇ ਅਸੀਂ ਇਹ ਕਹਿ ਸਕਦੇ ਹਾਂ। ਥੈਂਕ ਯੂ ਜੀ, ਥੈਂਕ ਯੂ ਸੋ ਮਚ, ਥੈਂਕ ਯੂ ਸੋ ਮਚ। ਦੇਖੋ, ਸਭ ਤੋਂ ਵੱਡਾ ਜੇ ਮੈਂ ਕਹਾਂਗਾ ਰਿਜ਼ਲਟ, ਉਹ ਵੀ ਹੈ, ਉਹ ਤਾਂ ਸਾਡੀ ਆਡੀਅੰਸ ਹੈ ਜੀ। ਮੈਂ ਤਾਂ ਇਹੀ ਸੋਚ ਸਕਦਾ, ਅਤੇ ਮੇਰੀ ਪੂਰੀ ਟੀਮ, ਚਾਹੇ ਮਨੋਜ ਸੇਠੀ ਸਾਹਿਬ ਹੋਏ, ਆਪਣੀ ਪੂਰੀ ਟੀਮ ਹੋਏ, ਸਾਰਿਆਂ ਦਾ ਇਹੀ ਸੋਚ ਹੈ ਕਿ ਯਾਰ ਫਿਲਮ ਵਧੀਆ ਤਰੀਕੇ ਨਾਲ ਰਿਲੀਜ਼ ਹੋਏ ਜੀ, ਟ੍ਰੇਲਰ ਜਿਸ ਤਰੀਕੇ ਨਾਲ ਸਾਰਿਆਂ ਨੂੰ ਪਸੰਦ ਆ ਰਿਹਾ, ਜੋ ਉਹਦੀ ਹਾਈਪ ਬਣੀ ਹੈ, ਔਰਗੈਨਿਕ ਹਾਈਪ ਬਣੀ ਹੈ ਫਿਲਮ ਦੀ, ਇਸ 'ਤੇ ਤੁਸੀਂ ਵੇਖੋ ਕਿੱਥੇ ਵੀ ਕੋਈ ਫੇਕ ਵਿਊਜ਼ ਜਾਂ ਕੋਈ ਫੇਕ ਚੀਜ਼ ਨਹੀਂ ਕਰਾਉਣ ਦੀ ਕੋਸ਼ਿਸ਼ ਕੀਤੀ ਹੈ, ਅਸੀਂ ਰੀਅਲ ਲੈ ਕੇ ਚੱਲ ਰਹੇ ਹਾਂ ਫਿਲਮ ਨੂੰ, ਐਂਡ ਅਸੀਂ ਖੁਸ਼ ਹਾਂ ਕਿ ਆਡੀਅੰਸ ਨੂੰ ਪਸੰਦ ਆ ਰਹੀ ਹੈ ਚੀਜ਼। 31st ਨੂੰ ਆਡੀਅੰਸ ਡਿਸਾਈਡ ਕਰੇਗੀ ਕਿ ਇਹ ਫਿਲਮ 'ਚ ਉਹਨਾਂ ਨੂੰ ਕੀ ਵਧੀਆ ਲੱਗੂਗਾ ਜੀ। ਭਾਅ ਜੀ, ਫਿਰ ਦੁਬਾਰਾ ਉਹੀ ਗੱਲ ਆ ਜਾਂਦੀ ਹੈ ਨਾ ਜੀ, ਐਕਚੁਲੀ ਕੀ ਹੈ ਭਾਅ ਜੀ ਕਿ ਇੱਕ ਚੀਜ਼ ਸੈੱਟ ਹੋਈ ਹੋਈ ਹੈ ਨਾ ਜੀ ਗਾਂਧੀ ਦੀ, ਜੇ ਮੈਂ ਗੱਲ ਕਰਾਂ ਪੰਜਾਬੀ ਇੰਡਸਟਰੀ ਦੇ ਵਿੱਚ, ਲੋਕਾਂ ਨੇ ਇੱਕ ਕਰੈਕਟਰ ਦੇਖਿਆ ਹੋਇਆ ਜਿਨ੍ਹਾਂ ਦਾ ਰੀਅਲ ਨੇਮ ਹੈਗਾ ਦੇਵ ਖਰੋੜ, ਤੁਸੀਂ ਵੀ ਜ਼ਿਕਰ ਕੀਤਾ ਸੀਗਾ, ਅਤੇ ਜਦੋਂ ਭਾਅ ਜੀ ਹੁਣ ਤੁਸੀਂ ਆਇਓ, ਤੁਹਾਨੂੰ ਕੀ ਲੱਗਦਾ ਕਿ ਕਿਵੇਂ ਅਸੀਂ, ਤੁਹਾਨੂੰ ਲੱਗਦਾ ਕਿ ਉਹ ਥੋੜ੍ਹੀ ਔਖੀ ਹੈ ਗੱਲ ਆਪਣੀ ਪਹਿਚਾਣ ਬਣਾਉਣੀ ਉਸ ਕਰੈਕਟਰ ਦੇ ਲਈ? ਸੋ ਵੈਸੇ ਦੁਬਾਰਾ ਫਿਰ ਉਹੀ ਗੱਲ ਆ ਗਈ ਕਿ ਤੁਹਾਡੀ ਲੁੱਕ ਦੇਖ ਕੇ ਤਾਂ ਮੈਂ ਇਹ ਕਹਿ ਸਕਦਾ ਹਾਂ ਕਿ ਤੁਸੀਂ ਪੂਰੇ ਪੂਰੇ ਖਰੇ ਉਤਰੇ ਹੋ, ਪਰ ਲੇਕਿਨ ਤੁਹਾਡੇ ਅਕੋਰਡਿੰਗ ਕਿੰਨਾ ਕੁ ਔਖਾ ਹੈ ਭਾਅ ਜੀ ਉਸ ਕਰੈਕਟਰ ਨੂੰ ਆਪਣੇ ਆਪ ਵਿੱਚ ਢਾਲਣ ਲਈ? ਭਾਅ ਜੀ ਦੇਖ, ਮੈਂ ਵੀਰੇ, ਮੈਂ ਕੀ ਸੋਚਦਾ ਜੀ, ਜਾਂ ਮੇਰੀ ਟੀਮ ਕੀ ਸੋਚਦੀ ਹੈ, ਅਸੀਂ ਸਾਰੇ ਨੂੰ ਜੋ ਵੀ ਤੂੰ ਕਿਸੇ ਨੂੰ ਵੀ ਪੁੱਛੇਗਾ, ਅਸੀਂ ਸਾਰੇ ਤਾਂ ਕੀ ਕਹਾਂਗੇ, ਬਹੁਤ ਵਧੀਆ ਜੀ, ਅਸੀਂ ਤਾਂ ਬੈਸਟ ਚੀਜ਼ ਕੀਤੀ ਹੈ, ਅਸੀਂ ਤਾਂ ਬੈਸਟ ਹੈ, ਸਾਡੇ ਤੋਂ ਬੈਸਟ ਕੋਈ ਨਹੀਂ, ਓਬਵੀਅਸਲੀ ਉਹੀ ਸੋਚ ਹੋਵੇਗੀ, ਐਂਡ ਇਹੀ ਕੌਨਫੀਡੈਂਸ ਹੋਣਾ ਚਾਹੀਦਾ ਕੋਈ ਵੀ ਹੋਏ, ਜਦੋਂ ਕੋਈ ਪ੍ਰੋਜੈਕਟ ਕਰਦਾ, ਕੋਈ ਕੈਰੈਕਟਰ ਕਰਦਾ, ਜੇ ਮੇਰੇ 'ਚ ਹੀ ਕੌਨਫੀਡੈਂਟ ਨਹੀਂ ਹੈ ਉਸ ਕੈਰੈਕਟਰ ਨੂੰ ਲੈ ਕੇ, ਤਾਂ ਮੈਂ ਕਿਵੇਂ ਐਕਸਪੈਕਟ ਕਰਾਂਗੇ ਕਿ ਆਡੀਅੰਸ ਨੂੰ ਐਕਸਾਈਟਮੈਂਟ ਜਾਂ ਕੋਈ ਕੌਨਫੀਡੈਂਸ ਹੋਊਗਾ ਉਸ ਕੈਰੈਕਟਰ ਨੂੰ ਲੈ ਕੇ? ਪਰ ਇੱਕ ਗੱਲ ਹੈ ਜੇ ਮੈਂ ਬਾਰ ਬਾਰ ਕਹਿ ਰਿਹਾ ਕਿ ਇਸ ਫਿਲਮ 'ਚ ਜਿਸ ਤਰੀਕੇ ਨਾਲ ਐਕਸ਼ਨ, ਜਿਸ ਤਰੀਕੇ ਨਾਲ ਇਹਦਾ ਇਮੋਸ਼ਨ ਸਕਰੀਨ ਪਲੇ, ਜਿਸ ਤਰੀਕੇ ਨਾਲ ਘੁੰਮਿਆ,
ਇਸ ਤੋਂ ਪਹਿਲਾਂ ਇਸ ਟਾਈਪ ਦਾ ਐਕਸ਼ਨ ਪੰਜਾਬੀ ਸਿਨੇਮਾ 'ਚ ਨਹੀਂ ਆਇਆ। ਤੁਸੀਂ ਵੇਖੋ ਕੋਈ ਵੀ ਪੰਜਾਬੀ ਫਿਲਮ ਵੇਖ ਲਓ ਤੁਸੀਂ, ਕੋਈ ਵੀ, ਮੈਂ ਗਾਂਧੀ ਬਾਰੇ ਗੱਲ ਨਹੀਂ ਕਰ ਰਿਹਾ, ਮੈਂ ਹਰ ਫਿਲਮ ਬਾਰੇ ਗੱਲ ਕਰ ਰਿਹਾ, ਹਰ ਪੰਜਾਬੀ ਫਿਲਮ ਬਾਰੇ ਗੱਲ ਕਰ ਰਿਹਾ ਭਾਅ ਜੀ, ਜਿੱਥੇ ਐਕਸ਼ਨ ਹੈ ਉਹ ਹਰ ਐਕਸ਼ਨ 'ਚ ਹੀਰੋ ਜਾਂ ਤਾਂ ਕੋਈ ਰੋਡ ਫੜ ਲੈਂਦਾ ਜਾਂ ਤਾਂ ਕੋਈ ਹਾਕੀ ਸਟਿਕ ਫੜ ਲੈਂਦਾ। ਸਾਡਾ ਪਹਿਲਾ ਥਾਟ ਸੀ ਕਿ ਨਹੀਂ ਬਈ, ਸਾਡੇ ਗਾਂਧੀ 'ਚ ਹੱਥ 'ਚ ਹੈ ਨਾ ਉਹੀ ਹਾਕੀ ਅਤੇ ਉਹੀ ਰੋਡ ਆ, ਸਾਡੇ ਗਾਂਧੀ ਨੂੰ ਕੋਈ ਰੋਡ ਨਹੀਂ ਆ, ਕਿਤੇ ਵੀ ਕੋਈ ਹਾਕੀ ਸਟਿੱਕ ਜਾਂ ਕੁਛ ਲੈਣ ਦੀ, ਐਂਡ ਰੀਅਲ ਐਕਸ਼ਨ ਹੈ। ਐ ਨਹੀਂ ਕੀਤਾ ਕਿ ਜੀ ਇੱਕ ਪੰਚ ਮਾਰਿਆ ਬੰਦਾ ਜੇ ਨਾ ਉੜਦੇ ਹੋਏ ਜਾ ਰਿਹਾ ਫਿਰ ਅਸੀਂ ਵੇਟ ਕਰਾਂ 'ਚ ਜੀ ਥੱਲੇ ਆਏਗਾ ਉਸ ਤੋਂ ਬਾਅਦ ਨੈਕਸਟ ਪੰਚ ਹੋਏਗਾ, ਨਹੀਂ, ਰੀਅਲ ਐਕਸ਼ਨ ਫਿਲਮ ਆ ਜੋ ਤੁਹਾਨੂੰ ਵੀ ਲੱਗੇਗਾ ਕਿ ਹਾਂਜੀ ਇਸ ਟਾਈਪ ਦਾ ਐਕਸ਼ਨ ਆਉਂਦਾ। ਅਤੇ ਇੱਕ ਹੋਰ ਗੱਲ ਵੀਰੇ, ਵਿਥ ਆਲ ਡਿਊ ਰਿਸਪੈਕਟ, ਐਂਡ ਮੈਂ ਜਿਵੇਂ ਮਤਲਬ ਕਹਿੰਦੇ ਨਾ ਹੱਥ ਜੋੜ ਕੇ ਮੈਂ ਕਹਿੰਦਾ ਸਾਰਿਆਂ ਨੂੰ ਕਿ ਗਾਂਧੀ ਕਿਸੇ ਦੀ ਜਾਗੀਰ ਨਹੀਂ ਹੈ ਭਾਅ ਜੀ, ਠੀਕ ਹੈ, ਇਹ ਇੱਕ ਸੋਚ ਹੈ, ਇਹ ਕੈਰੈਕਟਰ ਜੋ ਲੋਕਾਂ ਨੂੰ ਪਸੰਦ ਆਇਆ। ਜਦੋਂ ਵੀ ਕੋਈ ਕੈਰੈਕਟਰ ਕਿਸੇ ਨੂੰ ਪਸੰਦ ਆਉਂਦਾ ਉਹ ਕੈਰੈਕਟਰ ਦੀ ਆਪਣੀ ਇੱਕ ਫੋਲੋਇੰਗ ਬਣਦੀ, ਇਹ ਉਹ ਕੈਰੈਕਟਰ ਦੀ ਫੋਲੋਇੰਗ ਬਣੀ ਆ, ਰਾਈਟ। ਜੇ ਪੂਰੀ ਜ਼ਿੰਦਗੀ ਮੈਂ ਸਿਰਫ ਕਾਲਜ ਬੋਆਏ ਦਾ ਰੋਲ ਕਰਾਂਗਾ ਯਾਰ ਅਨਮੁੱਲੇ ਵਰਗਾ, ਤਾਂ ਲੋਕ ਵੀ ਬੋਰ ਹੋ ਜਾਣਗੇ ਕਿ ਯਾਰ ਆਰਿਆ ਬੱਬਰ ਹਮੇਸ਼ਾ ਕਾਲਜ ਬੋਆਏ ਬਣ ਕੇ ਆ ਜਾਂਦਾ ਹੈ, 30-35 ਸਾਲ ਦਾ ਹੋ ਗਿਆ ਅੱਜ ਵੀ ਕਾਲਜ ਬੋਆਏ ਕਰੂਗਾ, ਹੈ ਨਾ। ਤਾਂ ਮੈਨੂੰ ਲੱਗਦਾ ਇਹ ਚੀਜ਼ ਜੇ ਹੈਗੀ ਨਾ, ਅਤੇ ਕੀ ਹੁੰਦਾ ਨਾ ਉਸ ਚੀਜ਼, ਫਿਰ ਤੁਹਾਨੂੰ ਵੀ ਲੱਗਦਾ ਕਿ ਯਾਰ ਇਹ ਕੀ ਹੈ ਯਾਰ, ਇਹ ਕੀ ਚੀਜ਼ ਕਰੇ ਜਾ ਰਹੇ। ਇਸ ਕਰਕੇ ਮੈਨੂੰ ਵੀ ਲੱਗਿਆ ਕਿ ਯਾਰ ਇਸ ਵਾਰੀ ਜਦੋਂ ਮੈਂ ਫਿਲਮ ਕਰ ਰਿਹਾ ਇਹ ਇੱਕ ਅਲੱਗ ਫਿਲਮ ਆ ਮੇਰੇ ਲਈ ਜੀ, ਅਤੇ ਮੈਨੂੰ ਮਾਲੂਮ ਹੈ ਕਿ ਆਡੀਅੰਸ ਇੰਜੋਏ ਕਰੇਗੀ, ਕਿਉਂਕਿ ਗਾਂਧੀ ਕਿਸੇ ਦੀ ਜਾਗੀਰ ਨਹੀਂ ਹੈ ਜੀ, ਇਹ ਕੈਰੈਕਟਰ ਹੈ। ਐਂਡ ਗਾਂਧੀ ਨਾਂ ਦੀ ਕੋਈ ਵੀ ਫਿਲਮ ਕਿੱਥੇ ਵੀ ਬਣੀ ਹੋ, ਚਾਹੇ ਹਾਲੀਵੁੱਡ 'ਚ ਵੀ ਬਣੀ ਹੈ, ਉਹ ਫਿਲਮ ਸੁਪਰ ਹਿੱਟ ਹੋਈ ਆ ਜੀ। ਭਾਅ ਜੀ ਜਿਵੇਂ ਕਿ ਤੁਸੀਂ ਹੁਣੇ ਖੁਦ ਹੀ ਕਿਹਾ ਕਿ ਐਕਸ਼ਨ ਮੂਵੀ ਹੈ, ਇਸਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਟ੍ਰੇਲਰ ਦੇਖਿਆ ਸੀ, ਸਾਨੂੰ ਜਿਹੜਾ ਕਿ ਫੀਲ ਹੋ ਰਿਹਾ ਉਹ ਸਾਊਥ ਦੀਆਂ ਮੂਵੀਆਂ ਵਰਗਾ ਜਿਹੜਾ ਕਿ ਫੀਲ ਹੋ ਰਿਹਾ ਹੈ ਨਾ ਜੀ, ਅਤੇ ਐਕਸ਼ਨ ਵੀ ਬਿਲਕੁਲ ਰੀਅਲ ਹੈ। ਸੋ ਤੁਸੀਂ ਸਾਨੂੰ ਇਹ ਦੱਸੋ ਕਿ ਮੂਵੀ ਕਿੱਥੇ ਕਿੱਥੇ ਸ਼ੂਟ ਹੋਈ ਹੈ ਅਤੇ ਕਿੰਨੇ ਦਿਨਾਂ 'ਚ ਸ਼ੂਟ ਹੋਈ ਹੈ? ਦੇਖੋ ਜੀ, ਵੈਸੇ ਤਾਂ ਇਹ ਸਵਾਲ ਦਾ ਸਹੀ ਜਵਾਬ ਤਾਂ ਡਾਇਰੈਕਟਰ ਦਿੰਦਾ ਤਾਂ ਵਧੀਆ ਹੁੰਦਾ। ਨਹੀਂ, ਮੇਨਲੀ ਇਸ 'ਤੇ ਜਲੰਧਰ ਸਰ ਨੇ ਸ਼ੂਟ ਕੀਤੀ ਹੈਗੀ ਇਸ ਤੋਂ, ਅਤੇ ਤੁਹਾਡਾ ਪਠਾਨਕੋਟ ਸ਼ੂਟ ਹੋਈ ਹੈਗੀ ਜੀ, ਅਤੇ ਕੁਛ ਸੀਨ ਹੋਰ ਵੀ ਆਸ ਪਾਸ ਦੇ ਲਾਗੇ ਹੀ ਦਿੱਤੇ ਹੈਗੇ ਜੀ, ਅਤੇ ਬਹੁਤ ਵਧੀਆ, ਅਗਰ ਜੇ ਤੁਸੀਂ ਮੂਵੀ ਦੇਖੋਗੇ ਤਾਂ ਬਹੁਤ ਵਧੀਆ ਪਿਕਚਰ ਨਜ਼ਰ ਆਏਗੀ। ਐਕਟਿੰਗ ਬਹੁਤ ਜ਼ਬਰਦਸਤ ਹੈ, ਐਕਟਿੰਗ ਵੀ ਹੈਗੀ ਇਸ ਦੇ ਵਿੱਚ, ਇਹ ਚੀਜ਼ ਨਹੀਂ ਹੈ ਕਿ ਸਿਰਫ ਐਕਸ਼ਨ ਐਕਸ਼ਨ ਹੀ ਹੈਗਾ, ਬਿਲਕੁਲ ਇਮੋਸ਼ਨਸ ਵੀ ਹੈਗੇ, ਜਿਨ੍ਹਾਂ ਨੇ ਵੀ ਕੰਮ ਕੀਤਾ ਪੂਰੀ ਟੀਮ ਨੇ, ਅਤੇ ਤੁਹਾਨੂੰ ਬਹੁਤ ਅੱਛਾ ਲੱਗੇਗਾ। ਜੋ ਸਰ ਨੇ ਕਹੀ ਉਹੀ ਗੱਲ ਤਾਂ ਮੈਂ ਸਿਰਫ ਐਡ ਕਰਾਂਗਾ, ਇਹਨਾਂ ਨੇ ਬਹੁਤ ਵਧੀਆ ਚੀਜ਼ ਐਡ ਕੀਤੀ ਜੋ ਮੈਂ ਮਿਸ ਕੀਤੀ ਸੀ ਕਿ ਫਿਲਮ 'ਚ ਇਮੋਸ਼ਨ ਬਹੁਤ ਵਧੀਆ ਹੈ। ਵੀਰੇ ਤੂੰ ਵੇਖ, ਕੋਈ ਵੀ ਐਕਸ਼ਨ ਫਿਲਮ ਹੋਵੇ ਜਦੋਂ ਤੱਕ ਹੀਰੋ ਦੇ ਕੋਲ ਕੋਈ ਵਧੀਆ ਇਮੋਸ਼ਨ ਨਹੀਂ ਹੋਵੇ ਨਾ, ਉਹ ਐਕਸ਼ਨ ਜਸਟੀਫਾਈਡ ਨਹੀਂ ਹੁੰਦਾ। ਇਸ ਫਿਲਮ 'ਚ ਐਕਸ਼ਨ ਇਸ ਕਰਕੇ ਜਸਟੀਫਾਈਡ ਹੈ ਕਿਉਂਕਿ ਇਮੋਸ਼ਨ ਐਕਸ਼ਨ ਦਾ ਬਹੁਤ ਵੱਡਾ ਹੈ ਜੀ ਜੀ। ਅਤੇ ਭਾਅ ਜੀ ਇੱਕ ਮੂਵੀ ਨੂੰ ਬਣਨ ਲਈ 30-35, 35-40 ਅਤੇ 40-42 ਦਿਨ ਲੱਗ ਜਾਂਦੇ ਨੇ, ਹੈ ਨਾ। ਜੇ ਇਸ ਤੋਂ ਉੱਪਰ ਚਲੇ ਜਾਵੇ ਤਾਂ ਫਿਰ ਬਜਟ ਹਿੱਲ ਜਾਂਦਾ ਹੈ ਨਾ। ਸੋ ਇਹ ਨਾ ਸਮਿਆਂ ਦੇ ਵਿੱਚ ਬਜਟ ਵਾਲੀ ਗੱਲ ਹੋ ਰਹੀ ਹੈ ਸਰ ਤੁਹਾਡਾ ਜੀ। ਭਾਅ ਜੀ ਮੇਰਾ ਸਵਾਲ ਕਿ ਇਹਨਾਂ ਸਮੇਂ ਦੇ ਵਿੱਚ ਅਸੀਂ ਇੱਕ ਸਟਾਰਕਾਸਟ ਦੇ ਨਾਲ ਰਹੇ ਹੁੰਦੇ ਹੈ ਨਾ ਜੀ, ਅਤੇ ਜਿਵੇਂ ਪ੍ਰੋਡਿਊਸਰ ਸਾਹਿਬ ਵੀ ਉੱਥੇ ਮੌਜੂਦ ਹੋਣਗੇ, ਡਾਇਰੈਕਟਰ ਸਾਹਿਬ ਵੀ, ਅਤੇ ਸਾਡੀ ਮੂਵੀ ਦੀ ਹੋਰ ਵੀ ਸਟਾਰਕਾਸਟ, ਉਹਨਾਂ ਨਾਲ ਅਸੀਂ ਇੰਨੇ ਦਿਨ ਰਹਿੰਦੇ ਹਾਂ ਤਾਂ ਕੋਈ ਨਾ ਕੋਈ ਇੱਦਾਂ ਦੀ ਯਾਦ ਅਸੀਂ ਲੈ ਕੇ ਆਉਂਦੇ ਹਾਂ। ਸੋ ਇੱਦਾਂ ਦੀ ਕੋਈ ਯਾਦ ਸਾਡੇ ਨਾਲ ਸ਼ੇਅਰ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਸ਼ੇਅਰ ਕਰ ਸਕਦੇ ਹੋ ਜੀ। ਦੇਖੋ ਜੀ, ਵੈਸੇ ਤਾਂ ਇਹ ਫਿਲਮ ਪੂਰੀ ਦੀ ਪੂਰੀ ਮੈਂ ਕਹਾਂਗਾ ਮੇਰੇ ਲਈ ਇਮੋਸ਼ਨਲੀ ਬਹੁਤ ਯਾਦਗਾਰ ਫਿਲਮ ਆ, ਕਿਉਂਕਿ ਇਹ ਮੇਰੀ ਵਾਪਸੀ ਹੈ ਪੰਜਾਬੀ ਸਿਨੇਮਾ ਤੋਂ, ਉਹ ਸਿਨੇਮਾ ਤੋਂ ਜੋ ਮੇਰੀ ਮਾਂ ਬੋਲੀ ਹੈ, ਉਹ ਸਿਨੇਮਾ ਜਿਹਨੂੰ ਮੈਂ ਜਿਹਦੇ ਨਾਲ ਮੈਂ ਇਮੋਸ਼ਨਲੀ ਅਟੈਚਡ ਹਾਂ, ਐਂਡ ਉਹ ਸਿਨੇਮਾ ਜਿਹਦੀ ਆਡੀਅੰਸ ਹਮੇਸ਼ਾ ਮੇਰੇ ਪਾਪਾ ਰਾਜ ਬੱਬਰ ਸਾਹਿਬ ਅਤੇ ਮੇਰੀ ਫੈਮਿਲੀ ਮੈਨੂੰ ਹਮੇਸ਼ਾ ਪਿਆਰ ਦਿੱਤਾ, ਅਤੇ ਮੇਰੇ ਲਈ ਇਹ ਫਿਲਮ ਸਭ ਤੋਂ ਪਹਿਲਾਂ ਉਹ ਰੀਜ਼ਨ ਕਰਕੇ ਯਾਦਗਾਰ ਹੈ। ਉਸ ਤੋਂ ਇਲਾਵਾ ਜੋ ਇਸ ਫਿਲਮ ਦਾ ਕਲਾਈਮੈਕਸ ਹੈ, ਜਿਹਦੇ ਬਾਰੇ ਮੈਂ ਜ਼ਿਆਦਾ ਰਾਜ਼ ਨਹੀਂ ਖੋਲ ਸਕਦਾ, ਬਟ ਉਹ ਕਲਾਈਮੈਕਸ 'ਚ ਸ਼ੂਟ ਕਰਨ ਦੇ ਟਾਈਮ 'ਚ ਮੈਂ ਇੰਨਾ ਜ਼ਿਆਦਾ ਕੈਰੈਕਟਰ 'ਚ ਸੀ, ਇੰਨਾ ਜ਼ਿਆਦਾ ਰੇਜ ਮੇਰੇ ਅੰਦਰ 'ਚ ਸੀ, ਇੰਨਾ ਜ਼ਿਆਦਾ ਗੁੱਸਾ ਮੇਰੇ ਅੰਦਰ 'ਚ, ਕਿਉਂਕਿ ਕੈਰੈਕਟਰ 'ਚ ਉਸ ਵੇਲੇ ਬਹੁਤ ਜ਼ਿਆਦਾ ਰੇਜ ਹੈ, ਅਤੇ ਮੇਰੇ ਨੇੜੇ ਕੋਈ ਨਹੀਂ ਆ ਰਿਹਾ ਸੀ ਜੀ। ਉਹ ਜੇ ਭਾਅ ਜੀ ਪੰਜਾਬ ਇਸ ਤੋਂ ਪਹਿਲਾਂ ਜਦੋਂ ਵੀ ਐਕਸ਼ਨ ਸ਼ੂਟ ਕੀਤਾ ਸੀ ਕੋਈ ਵੀ ਫਿਲਮ 'ਚ, ਜੋ ਹੁੰਦਾ ਨਾ 2-3 ਦਿਨ 'ਚ ਮਤਲਬ ਹੋ ਗਿਆ ਕਲਾਈਮੈਕਸ, ਇਹ 6 ਦਿਨ ਚਲਾ ਇਹਦਾ ਕਲਾਈਮੈਕਸ ਜੀ, 6 ਦਿਨ ਪੰਜਾਬੀ ਫਿਲਮ ਦਾ ਕਲਾਈਮੈਕਸ ਚਲਾ ਭਾਅ ਜੀ, ਹਿੰਦੀ ਫਿਲਮਾਂ 'ਚ ਵੀ ਨਹੀਂ ਹੁੰਦਾ। ਮੈਂ ਆ ਰਿਹਾ ਇਸੇ ਕਰਕੇ ਇਹਨਾਂ ਨੂੰ ਇਹ ਕਹਿਣਾ ਚਾਹ ਰਿਹਾ ਸੀ, ਇਹਨਾਂ ਨੇ ਪਹਿਲਾ ਸਵਾਲ ਇਹ ਕੀਤਾ ਸੀ ਕਿ ਇਹ ਪਿਕਚਰ ਕਿੰਨੇ ਦਿਨ ਸ਼ੂਟ ਹੋਈ ਹੈਗੀ,
ਇਸ ਦੇ ਵਿੱਚ ਸਾਨੂੰ ਕੋਈ ਵੀ ਕਿਸੇ ਕਿਸਮ ਦੀ ਕੰਜੂਸੀ ਨਹੀਂ ਕੀਤੀ ਹੈਗੀ ਕਿਉਂਕਿ ਐਕਸ਼ਨ ਪੂਰੇ ਹੋਣੇ ਚਾਹੀਦੇ ਹੈਗੇ, ਇਮੋਸ਼ਨ ਪੂਰੇ ਹੋਣੇ ਚਾਹੀਦੇ ਹੈਗੇ. ਅਗਰ ਜੋ 5 ਦਿਨ 7 ਦਿਨ ਫਾਲਤੂ ਵੀ ਪਿਕਚਰ ਲੈ ਜਾਏ ਤਾਂ ਕੋਈ ਫਰਕ ਨਹੀਂ ਪੈਂਦਾ ਹੈਗਾ, ਬਜਟ ਦੀ ਕੋਈ ਗੱਲ ਨਹੀਂ ਸੀ. ਬਹੁਤ ਪਿਆਰ ਨਾਲ ਅਤੇ ਬਹੁਤ ਅੱਛੇ ਤਰੀਕੇ ਨਾਲ ਪਿਕਚਰ ਬਣਾਈ ਗਈ ਹੈ. ਬਹੁਤ ਅੱਛੇ ਐਕਸ਼ਨ, ਕੋਈ ਇਹ ਚੀਜ਼ ਨਹੀਂ ਕੀਤੀ ਹੈਗੀ ਕਿ ਨਹੀਂ ਫਟਾਫਟ ਕੰਮ ਕਰਨਾ ਹੈਗਾ ਅਤੇ ਨਿਬੇੜਨੇ ਵਾਲਾ ਕੋਈ ਕੰਮ ਨਹੀਂ ਹੈ. ਪਿਕਚਰ ਬਹੁਤ ਵਧੀਆ ਹੈਗੀ ਜੀ. ਅਤੇ ਭਾਅ ਜੀ ਇਸ ਤੋਂ ਇਲਾਵਾ ਮੂਵੀ ਦੇ ਵਿੱਚ ਜਦੋਂ ਅਸੀਂ ਦੌਰਾਨ ਸ਼ੂਟ ਕਰ ਰਹੇ ਸੀਗੇ, ਕੋਈ ਇੱਦਾਂ ਦੀ ਕੋਈ ਸਿਚੁਏਸ਼ਨ ਹੋਈ ਹੋਵੇ ਕਿ ਕੋਈ ਫੈਨਸ ਆ ਗਿਆ ਹੋਵੇ, ਹੈ ਨਾ ਜੀ, ਅਤੇ ਉਹਦੇ ਨਾਲ ਕੋਈ ਇੱਦਾਂ ਦੀ ਯਾਦ ਹੋਵੇ ਤਾਂ ਉਹ ਵੀ ਤੁਸੀਂ ਦੱਸ ਸਕਦੇ? ਨਹੀਂ, ਮੈਂ ਜਿੱਥੇ ਰਹਿ ਰਿਹਾ ਸੀ ਜਿਹੜੇ ਹੋਟੇਲ 'ਚ ਜਲੰਧਰ 'ਚ ਸਪੈਸ਼ਲੀ, ਮੈਨੂੰ ਹਰ ਸਵੇਰੇ ਇੱਕ ਗਰੁੱਪ ਮਿਲਣੇ ਆਉਂਦਾ ਸੀ ਹਮੇਸ਼ਾ ਫੈਨਸ ਦਾ, ਐਂਡ ਮਤਲਬ ਹਰ ਸਵੇਰੇ ਡਿਫਰੈਂਟ ਗਰੁੱਪ ਆਫ ਬੋਇਜ਼ ਔਰ ਗਰਲਸ, ਐਂਡ ਉਹਨਾਂ ਨੇ ਮੈਨੂੰ ਬਹੁਤ ਪਿਆਰ ਦਿੱਤਾ. ਹਰ ਸਵੇਰੇ ਮੈਨੂੰ ਮਿਲਣੇ ਆਉਂਦੀ ਸੀ ਹਮੇਸ਼ਾ, ਮਤਲਬ 10-20 ਜਾਂ ਕਦੇ 30 ਲੋਕ ਬੋਇਜ਼ ਔਰ ਗਰਲਸ ਦੇ ਵਾ ਸਟੈਂਡਿੰਗ ਡਾਊਨ ਵੇਟ ਕਰਦੇ ਸੀ, ਐਂਡ ਇੰਨਾ ਜ਼ਿਆਦਾ ਹੌਸਲਾ ਮਿਲਦਾ ਸੀ ਉਸ ਤੋਂ, ਬਹੁਤ ਵਧੀਆ ਲੱਗਦਾ ਸੀ. ਮਤਲਬ ਬੰਦੇ ਵੇਟ ਕਰਦੇ ਸੀ ਕਿ ਕਦੋਂ ਇਹ ਉੱਥੇ ਸ਼ੂਟਿੰਗ ਕਰਨ ਵਾਸਤੇ ਨਿਕਲਣਗੇ, ਤਾਂ ਬੰਦੇ ਸਵੇਰੇ ਤੋਂ ਆ ਕੇ ਖੜ੍ਹੇ ਹੋ ਜਾਂਦੇ ਸੀ ਕਿ ਮੈਂ 6 ਵਜੇ ਖੜਾ ਹੋ ਜਾਵਾਂ, ਪਤਾ ਨਹੀਂ 7 ਵਜੇ ਨਿਕਲ ਨਾ ਜਾਣ, ਕਦੀ 8 ਵਜੇ ਨਾ ਨਿਕਲ ਜਾਣ. ਅਤੇ ਉਹ ਪਿਆਰ ਵੀ ਇਹਨਾਂ ਨੇ ਆਡੀਅੰਸ ਨੇ ਬਹੁਤ ਦਿੱਤਾ ਹੈਗਾ, ਲੋਕਾਂ ਨੇ ਜੋ ਇਹਨਾਂ ਦੇ ਫੈਨਸ ਹੈਗੇ ਬਹੁਤ ਪਿਆਰ ਦਿੱਤਾ ਉਹਨਾਂ ਨੇ ਜੀ. ਅਤੇ ਭਾਅ ਜੀ ਜੇ ਮੈਂ ਗਲਤ ਨਾ ਹੋਵਾਂ ਕਿ ਇੱਦਾਂ ਇੰਨੇ ਕੁ ਐਕਸ਼ਨ ਵਾਲੀ ਮੂਵੀ ਇਸ ਤੋਂ ਪਹਿਲਾਂ ਕੋਈ ਨਹੀਂ ਕੀਤੀ, ਹੈ ਨਾ? ਮੈਂ ਹਾਂਜੀ ਮੈਂ ਨਹੀਂ ਕੀਤੀ ਜੀ. ਸੋ ਫਿਰ ਹੁਣ ਪਹਿਲੀ ਵਾਰੀ ਪਹਿਲਾਂ ਤਾਂ ਸਭ ਤੋਂ ਪਹਿਲਾਂ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਐਕਸ਼ਨ ਮੂਵੀ ਦੇ ਵਿੱਚ? ਸੋ ਅਸੀਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਨੋ ਡਾਊਟ ਮੂਵੀ ਦਾ ਟ੍ਰੇਲਰ ਦੇਖ ਕੇ ਸਾਨੂੰ ਸਾਊਥ ਦੀ ਜਿਹੜੀ ਕਿ ਫੀਲ ਉਹ ਮਹਿਸੂਸ ਹੋ ਰਹੀ ਹੈ. ਸੋ ਕਿੱਦਾਂ ਦਾ ਐਕਸ਼ਨ ਰਿਹਾ ਜੀ, ਮਤਲਬ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਐਕਸ਼ਨ ਮੂਵੀਜ਼ ਕਰਕੇ? ਦੇਖ ਵੀਰੇ, ਸਭ ਤੋਂ ਪਹਿਲਾਂ ਸਾਊਥ ਤੂੰ ਕਹਿ ਰਿਹਾ ਹੈ ਉਹ ਠੀਕ ਹੈ, ਪਰ ਆਪਣੀ ਜੇ ਜਪਣਾ ਜੇ ਐਕਸ਼ਨ ਹੈ ਨਾ ਇਸ ਫਿਲਮ 'ਚ, ਤੂੰ ਕੁਛ ਵੀ ਕਹੇ, ਸਾਊਥ ਦਾ ਐਕਸ਼ਨ ਜੋ ਹੈਗਾ ਨਾ ਉਹ ਬਹੁਤ ਬਹੁਤ ਫਿਲਮਜ਼ੀ ਸਾ ਹੋ ਜਾਂਦਾ ਹੈ ਹਮੇਸ਼ਾ, ਜੀ ਕਹਿਣਾ ਨਹੀਂ ਚਾਹੀਦਾ, ਥੋੜ੍ਹਾ ਜਿਹਾ ਹੋ ਜਾਂਦਾ. ਆਪਣੇ ਪੰਜਾਬ 'ਚ ਨਾ ਰੋ, ਆਪਣੇ ਪੰਜਾਬ 'ਚ ਬੜਾ ਦੇਸੀ ਮਿੱਟੀ ਦੇ ਨਾਲ ਜੁੜਾ ਹੋਇਆ ਟਾਈਪ ਦਾ ਐਕਸ਼ਨ ਹੁੰਦਾ ਹੈ, ਐਂਡ ਜਿਸ ਤਰੀਕੇ ਨਾਲ ਐਕਸ਼ਨ ਕਿੰਦਰ ਸਿੰਘ ਨੇ ਕਰਵਾਇਆ ਇਸ ਫਿਲਮ 'ਚ, ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਇੰਨਾ ਵਧੀਆ ਐਕਸ਼ਨ. ਐਂਡ ਮੈਨੂੰ ਪਤਾ ਹੈ ਆਡੀਅੰਸ ਇੰਨਾ ਜ਼ਿਆਦਾ ਇਮੋਸ਼ਨ ਦੇ ਨਾਲ ਚਲੇਗੀ ਕਿ ਜਦੋਂ ਲਾਸਟ ਦਾ ਜੋ ਕਲਾਈਮੈਕਸ ਆਏਗਾ, ਦੇ ਵਿਲ ਵਾਂਟ ਦ ਹੀਰੋ ਟੂ ਬੈਸ਼ ਅਪ ਦ ਵਿਲਨ ਜੀ. ਕਿੰਦਰ ਸਾਹਿਬ ਆ ਜਾਓ ਯਾਰ, ਐਕਸ਼ਨ ਦੀ ਗੱਲ ਕਰ ਰਹੇ ਹਾਂ, ਡਾਇਰੈਕਟਰ ਦੀ ਗੱਲ ਕਰ ਰਹੇ ਹਾਂ, ਤੁਸੀਂ ਵਿੱਚ ਹੁਣ ਤੁਸੀਂ ਆਓ. ਭਾਜੀ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ. ਸੋ ਜੀ ਸਤਿ ਸ਼੍ਰੀ ਅਕਾਲ. ਸੋ ਐਕਸ਼ਨ ਦੀ ਭਾਅ ਜੀ ਗੱਲ ਹੋ ਰਹੀ ਸੀਗੀ, ਸੋ ਤੁਹਾਡੀਆਂ ਤਾਰੀਫਾਂ ਸਾਨੂੰ ਸੁਣਨ ਨੂੰ ਮਿਲ ਰਹੀ ਸੀਗੀਆਂ. ਸੋ ਸਾਨੂੰ ਦੱਸੋ ਕਿ ਆਰਿਆ ਬੱਬਰ ਦਾ ਕੋਈ ਵੀ ਇੱਦਾਂ ਦਾ ਇੱਕ ਸੀਨ ਦੇਖ ਕੇ ਤੁਸੀਂ ਖੁਸ਼ੀ ਹੋਈ ਹੋਵੇ ਤੁਹਾਨੂੰ ਕਿ ਯਾਰ ਇਹਨੇ ਬੜਾ ਵਧੀਆ ਕੀਤਾ ਮੇਰੀ ਐਕਸਪੈਕਟੇਸ਼ਨ ਤੋਂ ਵੀ ਜ਼ਿਆਦਾ? ਨਹੀਂ, ਉਹ ਤਾਂ ਸਾਰੇ ਸੀਨ ਹੀ ਬੋਲਦੇ ਆ ਵੈਸੇ ਤਾਂ, ਇਸ ਫਿਲਮ 'ਚ ਸਾਰੇ ਸੀਨ ਬੋਲ, ਇਸ ਫਿਲਮ 'ਚ ਸਾਰੇ ਸੀਨ ਬੋਲਦੇ. ਜਦੋਂ ਪਰ ਇਮੋਸ਼ਨ ਵਾਲਾ ਸੀਨ ਕਰ ਰਿਹਾ ਸੀ ਨਾ, ਉਦੋਂ ਮੈਂ ਖੁਦ ਰੋ ਪਿਆ ਸੀ, ਮੇਰੇ ਕੋਲ ਐਕਸ਼ਨ ਨਹੀਂ ਬੋਲਿਆ ਗਿਆ. ਅਤੇ ਮੇਰੀ ਫੈਮਿਲੀ ਵੀ ਨਾਲ ਬੈਠੀ ਹੋਈ ਸੀ, ਜਦੋਂ ਭਾਅ ਜੀ ਉੱਥੋਂ ਆਏ, ਉੱਠ ਕੇ ਆਏ, ਇੰਨਾ ਮੇਰੇ ਗਲੇ 'ਤੇ ਹੱਥ ਰੱਖਿਆ. ਅਤੇ ਵੈਸੇ ਜੇ ਮੈਂ ਐਕਸ਼ਨ ਦੀ ਗੱਲ ਕਰਾਂ, ਤਾਂ ਮੈਂ ਐਕਸ਼ਨ ਹੀਰੋ ਹੈਗੇ ਆ, ਸਾਰੇ ਹੁੰਦੇ ਅੱਛੇ ਹੁੰਦੇ, ਕਿਸੇ ਨੂੰ ਬੁਰਾ ਨਹੀਂ ਕਹਿਣਾ. ਲੇਕਿਨ ਇਸ ਬੰਦੇ ਦੇ ਵਿੱਚ, ਇਸ ਹੀਰੋ ਦੇ ਮੇਰੇ ਦੇ ਵਿੱਚ ਨਾ ਇੰਨਾ ਜਨੂਨ ਹੈ ਨਾ, ਇਸ ਭਰਿਆ ਪਿਆ, ਅਤੇ ਉਹਨੂੰ ਕੱਢਣ ਵਾਸਤੇ ਮੈਨੂੰ ਈਜ਼ੀ ਹੋ ਗਿਆ ਕੰਮ. ਮੈਂ ਜਿਹੜਾ ਇਹਦੇ ਕੋਲ ਘਟਾਉਣਾ ਚਾਹੁੰਦਾ ਸੀ, ਜਿਹੜਾ ਮੈਂ ਐਕਸ਼ਨ ਇਹਦੇ ਕੋਲ ਕਰਾਉਣਾ ਚਾਹੁੰਦਾ ਸੀ ਨਾ, ਉਹ ਮੈਨੂੰ ਬਹੁਤ ਈਜ਼ੀ ਹੋ ਗਿਆ. ਇੱਕ ਤੁਸੀਂ ਗੁੱਜਰ ਦੇ ਰੋਲ 'ਚ ਵੇਖਿਆ ਹੋਣਾ ਮੇਲਾ ਫਿਲਮ 'ਚ, ਐਜ ਏ ਟੀਨੂ ਵਰਮਾ ਜੀ, ਐਜ ਏ ਬਿੱਗ ਵਿਲਨ ਦੇ ਟਰੈਕ 'ਚ ਉਹ ਸਾਡੇ ਇਹਦੇ 'ਚ ਐੱਮ ਐੱਲ ਏ ਦਾ ਰੋਲ ਕਰ ਰਿਹਾ. ਮਤਲਬ ਉਹਨਾਂ ਨੂੰ ਵੀ ਕੋਈ ਬੰਦਾ ਇਹੋ ਜਿਹਾ ਪਸੰਦ ਨਹੀਂ ਆਉਂਦਾ ਥੋੜ੍ਹੀ ਕੀਤਿਆਂ, ਕਿਉਂਕਿ ਉਹ ਗਰਮ ਸੁਭਾਅ ਵਾਲੇ ਬਹੁਤ ਨੇ, ਇੱਥੇ ਕਈਆਂ ਨੇ ਕੰਮ ਉਹਨਾਂ ਨਾਲ ਕੀਤਾ. ਪਰ ਉਹ ਬੰਦਾ ਵੀ ਉਹਨੂੰ ਮੰਨ ਗਿਆ ਸੀਗਾ, ਕਿਉਂਕਿ ਜਦੋਂ ਇੱਕ ਇਹਦੇ 'ਚ ਇਮੋਸ਼ਨ ਪੂਰਾ ਜੁੜਿਆ ਹੋਇਆ ਪਿਆ, ਕਿਉਂਕਿ ਜ਼ਿਆਦਾਤਰ ਜਿਹੜੀ ਆਪਾਂ ਰਿਸ਼ਤੇਦਾਰੀਆਂ ਨੂੰ ਭੁੱਲਦੇ ਜਾ ਰਹੇ ਹਾਂ. ਤਾਂ ਮੇਰਾ ਇਹ ਸੀਗਾ ਕਿ ਮੇਰੀ ਜਿਹੜੀ ਫਿਲਮ ਆ ਇੱਕ ਪੰਜਾਬੀ ਬੇਸ 'ਤੇ ਬਣੇ, ਪੰਜਾਬ ਦੇ ਵਿੱਚ ਇੱਕ ਪਿਆਰ ਵਧੇ, ਇੱਕ ਅਲੱਗ ਚੀਜ਼ ਵਧੇ, ਇੱਕ ਗਾਂਧੀ ਇਹੋ ਜਿਹਾ ਪੈਦਾ ਹੋਏ ਕਿ ਜਿਹੜਾ ਪਤਾ ਲੱਗੇ ਲੋਕਾਂ ਨੂੰ ਵੀ ਆਹ ਵੀ ਗਾਂਧੀ ਹੋ ਸਕਦਾ ਹੈ, ਇਹ ਵੀ ਹੋ ਸਕਦੀ ਚੀਜ਼ ਸਾਡੇ 'ਚ. ਅਸੀਂ ਉਹ ਚਾਚੇ ਦਾ ਵੀ ਪਿਆਰ ਵਿਖਾਇਆ, ਫਿਰ ਸਾਰਾ ਪਿਆਰ ਵਿਖਾਇਆ. ਔਰ ਮੈਂ ਇੱਥੋਂ ਤੱਕ ਉਮੀਦ ਕਰਦਾ, ਉੱਪਰ ਵਾਲੇ ਅੱਗੇ ਵੀ ਮੇਰੀ ਇਹੋ ਹੀ ਹੱਥ ਜੋੜ ਕੇ ਬੇਨਤੀ, ਬਾਕੀ ਜਿਹੜੀ ਪਬਲਿਕ ਹੈ ਉਹਦੇ ਅੱਗੇ ਵੀ ਮੇਰੀ ਇਹੀ ਹੱਥ ਜੋੜ ਕੇ ਬੇਨਤੀ, ਤੁਸੀਂ ਇੱਕ ਵਾਰੀ ਵੇਖੋ, ਤੁਹਾਨੂੰ ਇੰਜੋਇਮੈਂਟ ਮਿਲੇਗਾ. ਪੂਰੀ ਕਲੈਪਿੰਗ ਦੇ ਨਾਲ ਆਓਗੇ, ਐਜ ਜਿਹੜੀ ਐਜ ਏ ਤੁਹਾਨੂੰ ਲੱਗੇ ਸਾਡੇ ਘਰ ਦੀ ਸਟੋਰੀ ਆ, ਇਹ ਸਾਡੇ ਘਰ ਵਾਸਤੇ ਬਣਾਈ, ਸਾਡੇ ਵਾਸਤੇ ਇਮੋਸ਼ਨ ਜੁੜਿਆ ਪਿਆ, ਭੈਣ ਭਰਾ ਦਾ ਹੋਵੇ ਚਾਹੇ ਚਾਚੇ ਦਾ ਹੋਵੇ ਚਾਹੇ ਤਾਇਆ ਕਿੱਦਾਂ ਉਹਨਾਂ ਨੂੰ ਸੰਭਾਲਦਾ, ਸਭ ਕੁਛ ਇਹ 'ਚ ਬਹੁਤ ਵਧੀਆ ਇੰਜੋਏ ਆਏਗਾ. ਬਸ ਇੱਕੋ ਹੀ ਹੈ ਸਾਰਿਆਂ ਨੂੰ, ਇੱਕ ਵਾਰੀ ਜਾ ਕੇ ਵੇਖੋ, ਤੁਹਾਨੂੰ
ਪਿੱਛੇ ਮੁੜ ਕੇ ਵੇਖਣ ਦੀ ਜ਼ਰੂਰਤ ਨਹੀਂ ਪਿਆ ਕਿ ਤੁਸੀਂ ਗਾਂ ਫਿਰ ਸਾਡੀ ਇੰਤਜ਼ਾਰ ਕਰੋ ਕਿ ਕਦੋਂ ਜੋੜੀ ਤ੍ਰਿਕਰ ਭਾਅ ਜੀ ਹੈ, ਮਨੋਜ ਭਾਅ ਜੀ ਹੈ, ਆਰਿਆ ਭਾਅ ਜੀ ਹੈ, ਮੈਂ, ਮਤਲਬ ਇਹ ਕਦੋਂ ਸਾਹਮਣੇ ਤਿੰਨਾਂ ਦੀ ਜੋੜੀ ਆਵੇ, ਜਿਹੜੀ ਜਿੱਦਾਂ ਆਪਾਂ ਰੋਹਿਤ ਸੇਠੀ ਵਗੈਰਾ ਕਹਿ ਸਕਦੇ ਅਜੇ ਦੇਵਗਨ ਦੀ ਜੋੜੀ ਬਣੀ। ਮੈਂ ਇਸ ਹਿਸਾਬ ਦੇ ਨਾਲ ਪੰਜਾਬ ਨੂੰ ਉੱਤੇ ਚੁੱਕਣਾ ਚਾਹੁੰਦਾ ਕਿਉਂਕਿ ਪੰਜਾਬ ਵੀ ਹਰ ਚੈਨਲ ਦੇ ਉੱਤੇ ਪੰਜਾਬੀ ਫਿਲਮ ਵੇਖ ਲਿਆ, ਆਹ ਦੇਖੋ ਜੀ ਆਹ ਵੀ ਫਿਲਮ ਹੈਗੀਆਂ। ਮੈਂ ਉਸ ਬੇਸ ਦੇ ਨਾਲ ਪੰਜਾਬ ਦੇ ਵਿੱਚ ਐਜ ਏ ਡਾਇਰੈਕਟਰ ਇੰਟਰ ਕੀਤਾ, ਕਿਉਂਕਿ ਫਾਈਟ ਮਾਸਟਰ ਬਹੁਤ ਮੈਂ ਫਿਲਮਾਂ ਕਰ ਬੈਠਾ, ਹੁਣ ਮੈਂ ਡਾਇਰੈਕਟਰ ਇਸ ਹਿਸਾਬ ਨਾਲ ਕੀਤਾ ਜੀ। ਅਤੇ ਇਸ ਮੂਵੀ ਦੇ ਜਿਹੜੇ ਕਿ ਲੀਡ ਰੋਲ ਦੇ ਵਿੱਚ ਆਰਿਆ ਬੱਬਰ ਜੀ, ਉਹਨਾਂ ਨਾਲ ਅਸੀਂ ਗੱਲਾਂ ਬਾਤਾਂ ਕੀਤੀਆਂ ਅਤੇ ਮਨੋਜ ਭਾਅ ਜੀ ਨਾਲ ਵੀ ਅਸੀਂ ਗੱਲਾਂ ਬਾਤਾਂ ਕੀਤੀਆਂ। ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਪਿੱਠਵਰਤੀ ਕਲਾਕਾਰ ਨੇ ਜਿਹੜੇ, ਉਹਨਾਂ ਬਾਰੇ ਸਾਨੂੰ ਦੱਸੋ ਜੀ। ਇਹਦੇ ਵਿੱਚ ਵੀਰ ਸਾਹੂ ਜੀ ਨੇ ਜਿਨ੍ਹਾਂ ਨੇ ਇੰਸਪੈਕਟਰ ਦਾ ਰੋਲ ਕੀਤਾ ਹੋਇਆ, ਬਾਕੀ ਨੇਹਾ ਜੀ ਹੈਗੇ, ਇਹਨਾਂ ਨੇ ਸਿਸਟਰ ਦਾ ਰੋਲ ਕੀਤਾ, ਬਾਕੀ ਸਾਰਾ ਤੁਹਾਨੂੰ ਫਿਲਮ ਵੇਖ ਕੇ ਸਭ ਕੁਛ ਪਤਾ ਲੱਗ ਜੂ, ਕਿਉਂਕਿ ਫਿਲਮ ਇੱਕ ਪੈਕ ਹੁੰਦੀ ਹੈ, ਇੱਕ ਕੀ ਕਹਿੰਦੇ ਆਪਣਾ ਜਿੱਦਾਂ ਬੇਟਾ ਪੈੜਾ ਹੁੰਦਾ, ਇੱਦਾਂ ਮੈਨੂੰ ਆਪਣੀ ਫਿਲਮ ਪਿਆਰੀ ਹੈ। ਤੁਹਾਨੂੰ ਜਾ ਕੇ ਇਹਦੇ 'ਚ ਸਭ ਕੁਛ ਪਤਾ ਲੱਗ ਜੂ, ਇੱਕ ਵਾਰੀ ਜਾ ਕੇ ਵੇਖੋ। ਔਰ ਫੈਮਲੀਆਂ ਵਾਲੀ ਵੇਖਣ ਵਾਲੀ ਹੈ, ਕਿਸੇ ਇਹੋ ਜਿਹਾ ਆਪਾਂ ਵਿਖਾਏ ਨੇ, ਇੱਕ ਫੈਮਲੀ ਨੂੰ ਬੇਸ ਰੱਖ ਕੇ ਬਣਾਇਆ, ਔਰ ਫੈਮਲੀ ਜਾਏਗੀ ਇੰਜੋਏ ਕਰੇਗੀ, ਬੱਚੇ ਵੀ ਜਾਣ, ਬੱਚੇ ਵੀ ਇੰਜੋਏ ਕਰਨ, ਸਾਰਿਆਂ ਵਾਸਤੇ ਮੈਂ ਬਣਾਈ ਹੈ ਫਿਲਮ ਜੀ। ਭਾਅ ਜੀ ਵੀਰ ਸਾਹੂ ਦੀ ਗੱਲ ਹੋਈ ਹੈ, ਹੁਣੇ ਬਹੁਤ ਵਧੀਆ ਸਿੰਗਰ ਵੀ ਨੇ ਹਰਿਆਣੇ ਦੇ ਵਿੱਚ, ਬਹੁਤ ਜ਼ਿਆਦਾ ਹਾਈਪ ਇਹਨਾਂ ਦੀ ਅਤੇ ਬਹੁਤ ਲੋਕ ਪਿਆਰ ਕਰਦੇ ਨੇ ਜੀ। ਆਰਿਆ ਬੱਬਰ ਭਾਅ ਜੀ ਬਾਰੇ ਤੁਸੀਂ ਬਹੁਤ ਵਧੀਆ ਗੱਲ ਕਹੀ ਹੈ ਨਾ ਜੀ, ਜਿਹੜੀ ਕਿ ਅਸੀਂ ਸਾਡੇ ਦਰਸ਼ਕਾਂ ਨੇ ਵੀ ਸੁਣੀ, ਅਤੇ ਮੈਂ ਚਾਹੂੰਗਾ ਕਿ ਵੀਰ ਸਾਹੂ ਵਾਸਤੇ ਵੀ ਤੁਸੀਂ ਕੁਛ ਬੋਲਣਾ ਚਾਹੋ, ਕਿੱਦਾਂ ਦਾ ਐਕਸਪੀਰੀਅੰਸ ਰਿਹਾ ਉਹਨਾਂ ਨਾਲ? ਨਹੀਂ, ਵੀਰ ਸਾਹੂ ਐਜ ਏ ਗੁੱਡ ਮੈਨ, ਗੁੱਡ ਮਤਲਬ ਵੀ ਲੁੱਕ ਗੁੱਡ, ਸਭ ਕੁਛ ਬੜੀ ਇੰਸਪੈਕਟਰ ਦਾ ਰੋਲ ਉਹਨੂੰ ਬਹੁਤ ਜਚਿਆ ਸੀ, ਕਿਉਂਕਿ ਉਹਨਾਂ ਦਾ ਪਹਿਲਾਂ ਥੋੜ੍ਹਾ ਉਹਨਾਂ ਲੰਬੀ ਲੰਬੀ ਦਾੜੀ ਰੱਖੀ, ਫਿਰ ਸੇਮ ਗੈਟਅਪ ਅਸੀਂ ਉਹਨਾਂ ਕੋਲ ਕਰਵਾ ਕੇ ਵੇਖਿਆ, ਸੇਮ ਫਿਰ ਇੰਸਪੈਕਟਰ ਦੇ ਰੋਲ 'ਚ ਬਹੁਤ ਅੱਛਾ ਕੰਮ ਕੀਤਾ ਉਹਨਾਂ, ਅਤੇ ਐਜ ਏ ਗੁੱਡ, ਕਿਉਂਕਿ ਹਰਿਆਣੇ 'ਚ ਵੀ ਇਹਨਾਂ ਦੀ ਬਹੁਤ ਹੈ, ਆਪਣੇ ਪਬਲਿਕ ਬਹੁਤ ਇਹਨਾਂ ਨੂੰ ਲਾਈਕ ਕਰਦੀ ਹੈ, ਤਾਂ ਉਸ ਹਿਸਾਬ ਨਾਲ ਇਹਨਾਂ ਦਾ ਰੋਲ ਵੀ ਬਹੁਤ ਅੱਛਾ ਹੈ ਫਿਲਮ ਦੇ ਵਿੱਚ ਵੀ, ਇਹ ਕਲੈਪਿੰਗ ਰੋਲ ਹੈ ਇਹਨਾਂ ਦਾ, ਫਾਈਟਾਂ ਵੀ ਆ, ਦੋ ਤਿੰਨ ਫਾਈਟਾਂ ਹੈਗੀਆਂ, ਫਿਰ ਐਂਡ ਕਲੈਮਿਕਸ ਵੀ ਇਹਨਾਂ 'ਤੇ ਹੈ, ਤਾਂ ਮਤਲਬ ਵੀ ਇੰਜੋਏ ਆਏਗਾ ਲੋਕਾਂ ਨੂੰ, ਪੂਰਾ ਇੰਜੋਏ ਆਏਗਾ ਜੀ। ਸੋ ਸਾਡੇ ਕੈਮਰੇ ਦੇ ਪਿੱਛੇ ਇੱਕ ਫੈਮਿਲੀ ਜਿਹੜੀ ਕਿ ਬੈਠੀ ਹੈ ਸਾਨੂੰ ਦੇਖ ਰਹੀ ਹੈ ਨਾ ਜੀ, ਸੋ ਜਾਂਦੇ ਜਾਂਦੇ ਹੁਣ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ? ਮੈਂ ਤਾਂ ਵੇਖੋ ਜੀ, ਸਾਰਿਆਂ ਨੂੰ ਇਹ ਕਹੂੰਗਾ ਵੀ ਸਾਡੀ ਫਿਲਮ ਆ ਰਹੀ, ਜਿੱਦਾਂ ਅਸੀਂ ਇੱਕ ਪਰਿਵਾਰ ਬਣ ਕੇ ਫਿਲਮ ਬਣਾਈ ਹੈ, ਔਰ ਸਾਡੇ ਪ੍ਰੋਡਿਊਸਰਾਂ ਨੇ ਜਿੱਦਾਂ ਸਾਡਾ ਸਾਥ ਦਿੱਤਾ, ਇੱਦਾਂ ਹੀ ਆਉਣ ਵਾਲੇ ਜ਼ਮਾਨੇ ਦੇ ਵਿੱਚ ਸਾਰੇ ਇੱਦਾਂ ਹੀ ਪ੍ਰੋਡਿਊਸਰ ਜਿੰਦੇ ਰਹਿਣ, ਕਿਉਂਕਿ ਸਭ ਤੋਂ ਪਹਿਲਾਂ ਸਾਡੀ ਇੱਕੋ ਰਿਕੁਆਇਰਮੈਂਟ ਇਹੀ ਹੁੰਦੀ ਹੈ ਕਿ ਪ੍ਰੋਡਿਊਸਰ ਜਿੰਦਾ ਤਾਂ ਅਸੀਂ ਜਿੰਦੇ ਹਾਂ, ਕਿਉਂਕਿ ਪ੍ਰੋਡਿਊਸਰ ਅਤੇ ਜੇ 50 ਬੰਦੇ ਅਸੀਂ ਕੰਮ ਕਰਦੇ, ਉਹਦੇ ਪਿੱਛੇ 500 ਬੰਦਾ ਔਰ ਵੀ ਹੈ ਜਿਹੜਾ ਘਰ ਉਹਦਾ ਖਾ ਰਿਹਾ, ਅਤੇ ਅਸੀਂ ਉਹਦਾ ਨਮਕ ਖਾਧਾ ਹੁੰਦਾ, ਅਤੇ ਉਹ ਨਮਕ ਹਰਾਮ ਨਹੀਂ ਕਰਨਾ, ਉਹਨੂੰ ਕਮਾ ਕੇ ਕਮਾਈ ਦੇਈਏ, ਨਾਲੇ ਆਪਣਾ ਪੇਟ ਭਰੀਏ, ਨਾਲੇ ਉਹਦਾ ਭਰੀਏ, ਮੇਰਾ ਤਾਂ ਇੱਕੋ ਗੱਲ ਹੈ। ਤਾਂ ਅਸੀਂ ਅੱਗੇ ਵੀ ਇੱਦਾਂ ਹੀ ਮਿਹਨਤ ਕਰਦੇ ਰਹਾਂਗੇ, ਦਿਨ ਰਾਤ ਇੱਦਾਂ ਹੀ ਮਿਹਨਤ ਕਰਾਂਗੇ, ਇੱਦਾਂ ਹੀ ਪੰਜਾਬ ਨੂੰ ਖੁਸ਼ ਕਰਦੇ ਰਹਾਂਗੇ, ਔਰ ਪੰਜਾਬ ਦੀ ਸ਼ਾਨ ਉੱਚੀ ਕਰਾਂਗੇ ਜੀ। ਭਾਅ ਜੀ ਕੀ ਕਹਿਣਾ ਚਾਹੁੰਦੇ? ਜਾਂਦੇ ਇਹੀ ਕਹਿਣਾ ਚਾਹਾਂਗੇ ਕਿ ਵੀ ਇੱਕ ਵਾਰੀ ਮੂਵੀ ਜਦੋਂ ਤੁਸੀਂ ਦੇਖੋਗੇ ਤਾਂ ਤੁਹਾਨੂੰ ਅੱਜ ਤੱਕ ਇਹੋ ਜਿਹੀ ਇੱਕ ਚੀਜ਼ ਹੁੰਦੀ ਹੈ ਐਕਸ਼ਨ, ਜਿਸ ਅਗਰ ਬੰਦਾ ਸਿਰ ਦਰਦ ਕਰ ਲੈਂਦਾ ਕਿ ਯਾਰ ਬੜਾ ਲੜਾਈ ਝਗੜਾ ਸਭ ਕੁਛ ਹੈਗਾ, ਇਸ ਪਿਕਚਰ ਦੇ ਵਿੱਚ ਹਰ ਤਰੀਕੇ ਦਾ ਮਸਾਲਾ ਹੈਗਾ, ਹਰ ਤਰੀਕੇ ਦੀ ਚੀਜ਼ ਹੈ, ਇਮੋਸ਼ਨਸ ਵੀ ਨਾਲ ਜੁੜੇ ਹੋਏ ਹਨ, ਫਾਈਟਿੰਗ ਵੀ ਹੈਗੀ, ਅਤੇ ਹਰ ਚੀਜ਼ ਹੈਗੀ ਇਸ ਦੇ ਵਿੱਚ, ਅਤੇ ਉਹ ਇੱਕ ਵਾਰੀ ਮੈਂ ਕਹਿੰਦਾ ਹੈਗਾ ਕਿ ਦੇਖਣੀ ਚਾਹੀਦੀ ਹੈਗੀ, ਤੁਸੀਂ ਦੇਖੋਗੇ ਤਾਂ ਆਪਣੇ ਆਪ ਤੁਹਾਨੂੰ ਪਤਾ ਚੱਲੇਗਾ ਕਿ ਪਿਕਚਰ ਕਿੰਨੀ ਅੱਛੀ ਬਣੀ ਹੈਗੀ ਜੀ। ਥੈਂਕ ਯੂ ਸੋ ਮਚ ਜੀ, ਬਹੁਤ ਜ਼ਿਆਦਾ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਸੋ ਜ਼ਰੂਰ ਇੱਕ ਤੁਹਾਡੀ ਮੂਵੀ ਅਸੀਂ ਦੁਆ ਵੀ ਕਰਦੇ ਹਾਂ ਕਿ ਸੁਪਰ ਡੁਪਰ ਹਿੱਟ ਹੋ ਜਾਵੇ, ਅਤੇ ਉਸ ਤੋਂ ਬਾਅਦ ਤੁਸੀਂ ਦੁਬਾਰਾ ਆਓ ਅਤੇ ਅਸੀਂ ਤੁਹਾਡੇ ਨਾਲ ਦੁਬਾਰਾ ਗੱਲਬਾਤ ਕਰੀਏ। ਸੋ ਥੈਂਕ ਯੂ ਸੋ ਮਚ ਜੀ। ਲੋ ਜੀ, ਤੋਂ ਇਹ ਸੀ ਮੇਰੇ ਨਾਲ ਗਾਂਧੀ ਫੇਰ ਆ ਗਿਆ ਦੀ ਸਟਾਰਕਾਸਟ, ਜਿਨ੍ਹਾਂ ਨਾਲ ਅਸੀਂ ਗੱਲਾਂ ਬਾਤਾਂ ਕੀਤੀ। ਸੋ ਫੇਮਸ ਪੰਜਾਬ ਟੀਵੀ ਤੁਸੀਂ ਦੇਖਦੇ ਰਹੋ। ਥੈਂਕ ਯੂ ਸੋ ਮਚ।